सरदूलगढ़ शहर दे विच इस समय पानी दाखल हो चुका है, गलियां दे विच पानी आना शुरू हो चुका है, तां बड़ी तेजी दे नाल पानी जिहड़ा अगे वध रहा है। इस समय असीं FCI गोदाम तुहानू दिखा रहे हैं जिथे पानी दाखल हो चुका है। यह FCI दा गोदाम हैगा जिथे अनाज जिहड़ा सीगा लखां करोड़ां दा इत्थे पिया सीगा तां सारा हुण खराब होण दी कगार ते पहुंच गया। तां इह देखो पानी किन्ना ज्यादा ज्यादा FCI गोदाम दे अंदर पानी वड़ गया। तां उह सामने देखो एक गड्डी जिहड़ी लगी तुहानू नजर आएगी, तां उह गड्डी वी जिहड़ी है पानी दे विच डुब चुकी है। गड्डी पानी दे विच डुब चुकी है तां किन्ना नुकसान इत्थे हो चुका। तां सामने एक स्कूटी तुहानू जिहड़ी है उह वी लगी नजर आएगी, उह वी जिहड़ी है पानी दे विच डुब चुकी है। तां पानी जिहड़ा इह देखो इह एक शख्स जिहड़ा उह जा रिहा अंदर पानी दे विच, तां अगे जा के होर डूंघा हो जांदा। तां पानी दे विच गड्डी वी पूरी तरां डुब्बी होई है, स्कूटी इत्थे डुब्बी होई है। तां लखां करोड़ां दा इत्थे अनाज जिहड़ा सीगा उह सारा हुण खराब होण दे कंढे आ गया। तां इह पानी जिहड़ा परली साइड तों जिहड़ा आया, तां बई जी इह दाखल किवें होया पानी अंदर? इह साधुआ सड़क तों आया जी। मैरिज पैलेस भरिया पिया सी फुल पानी 768 फुट, उस तो बाद मैरिज पैलेस वाली कंध दे डिगण कारण ही FCA च पानी दाखिल होया। अंदर अनाज पिया सी? अनाज हैगा जी, लखां गट्टा जी। लखां गट्टे अंदर पे? हां जी हां जी। फिर खराब हो जाणगे? इह होणगे बिलकुल होणगे जी। मुंडा लेबर रुड गया पानी रुड के आया जी, लेबर मुंडा अंदर गया पानी च रुड के आया। सारे सिक्योरिटी गार्ड ने जिन्हें जी FCA दी लेबर स्टाफ सारा सीगा जी, 8 दिनों तो मेहनत कर रहे हैं जी। बहुत गट्टे गुट्टे लगे, सारे गेटा ना लगे, कंधा कड्डी सारे लगे, सारे इथे स्टाफ पूरा सारा इथे मौजूद ही सर। अच्छा, ये बड़े इंतजाम तुसी लगातार लगे हुए हो, हफ्ता 10 दिन हो गया, की कारण की लग रहा कि अगे पानी दा बहाव ज्यादा तेज है? बहाव ज्यादा तेज है ते उधरों कंध डिग पी जी, कंध कारण सारा डिपो भर गया। लगता की वध रहा, यह किन्ना समा होया जे पानी आ? इहनू सारा जे अद्धा घंटा होया नी जी। देखो भर भी गया, 10-10 फुट पानी हो गया, 10-10 फुट पानी चला गया। ये तो फिर लगातार मैं लगता वाधा जाऊगा। हाँ जी हाँ जी। ये फिर जिवें ये हुण बन मारे आ तुसी, ए तो क्रॉस तो नहीं होगा? ये तो क्रॉस नहीं होंगे जी, ना जी। ये दूजे पासे चला जाओ पानी? नहीं नहीं, वापस जाऊगा पानी, पड़क तुरू होते जी। ये पानी देखो तुसी किन्ना ज्यादा चढ़िया होया, कहिंदे ने कि 5 मिंटां दे विच ही ये सारा पानी आ गया। ये परे ने कंधा जिहड़ियां टुटियां ने? ये पैलेस दी? हां जी। बड़ी तेजी दे नाल तां ओह पानी जिहड़ा अग्गे आके कंधां टुटियां, तां टुटण तों बाद जिहड़ा FCA दे अंदर इह पानी दाखल हो गया। हुण तां पानी FCA दे अंदर वी किन्ना किन्ना दाखल हो गया, तां 10-10 फुट तक कहिंदे पानी चढ़ गया अद्धे घंटे दे विच ही। तां बाहर देखो, तुहानूं बाहर दीआं तस्वीरां वी दिखा दिंदे आ, तां अंदर किन्ना ज्यादा पानी आ। तां 10 दिन हो गए ने, कहिंदे ने कि लगातार मेहनत कर रहे सीगे तां कि पानी नूं ढक्किया जावे। तां सरदूलगढ़ शहर दी तस्वीर की बना दित्ती है इस घग्गर दे पानी ने, ਤੁਹਾਨੂੰ ਦਿਖਾਉਂਦੇ ਆ। ਇਹ FCI ਦਾ ਗੋਦਾਮ ਜਿਹੜਾ ਇਹ ਹੁਣ ਸਾਰਾ ਡੁੱਬ ਚੁੱਕਾ, ਸਾਰਾ FCI ਦਾ ਗੋਦਾਮ ਜਿਹੜਾ ਡੁੱਬ ਗਿਆ, ਲੱਖਾਂ ਕਰੋੜਾਂ ਦਾ ਕਹਿੰਦੇ ਨੇ ਕਿ ਅੰਦਰ ਸਮਾਨ ਪਿਆ। ਇਹ ਸਾਰਾ ਸਮਾਨ ਹੁਣ ਖਰਾਬ ਹੋਣ ਦੇ ਕੰਢੇ ਤੇ ਪਹੁੰਚ ਚੁੱਕਾ ਹੈ। ਤਾਂ ਇਹ ਦੇਖੋ ਪਾਣੀ ਹੁਣ ਵਾਧਾ ਵਾਧਾ ਅੱਗੇ ਜਿਹੜਾ ਇਹ ਹਾਈਵੇ ਤੇ ਆ ਗਿਆ। ਇਹ ਨੈਸ਼ਨਲ ਹਾਈਵੇ ਹੈਗਾ, ਇਹ ਸਿਰਸੇ ਵਾਲਾ ਨੈਸ਼ਨਲ ਹਾਈਵੇ ਆ ਜਿਹੜਾ ਸਿਰਸੇ ਤੋਂ ਮਾਨਸੇ ਨੂੰ ਜਾਂਦਾ, ਸਿਰਸੇ ਤੋਂ ਮਾਨਸੇ ਨੂੰ ਜਾਣ ਵਾਲਾ ਇਹ ਹਾਈਵੇ ਹੈਗਾ। ਤਾਂ ਇਸ ਹਾਈਵੇ ਦੇ ਉੱਪਰ ਜਿਹੜਾ ਹੁਣ ਪਾਣੀ ਇੰਨਾ ਜ਼ਿਆਦਾ ਚੜ ਚੁੱਕਾ, ਤਾਂ ਇਹ ਅੱਗੇ ਅੱਗੇ ਪਾਣੀ ਹੁਣ ਐਵੇਂ ਹੀ ਵੱਧਦਾ ਜਾ ਰਿਹਾ, ਤਾਂ ਕਿ ਜਿਹੜਾ ਇਹਨੂੰ ਰੋਕਿਆ ਜਾਵੇ। ਤਾਂ ਉਹਦੇ ਕਾਰਨ ਇਹ ਅੱਗੇ ਅੱਗੇ ਬੰਨ ਲਾਏ ਜਾ ਰਹੇ ਨੇ। ਬਾਈ ਜੀ ਲੱਗੇ ਹੋਏ ਹੋ ਨਾਲ? ਅਨਾਜ ਨਾਲ ਲੱਗੇ ਹੋਏ ਆ ਜੀ। ਤਸਵੀਰ ਲੱਗ ਰਹੀ ਸ਼ਾਇਦ ਡੁੱਬ ਕੇ ਰਹੂਗਾ ਜੀ ਹੁਣ, ਇਹ ਸ਼ਾਇਦ ਸਾਰਾ ਸੂਆ ਡੁੱਬ ਕੇ ਰਹੂਗਾ। ਇਹ ਜਿਹੜੇ ਹੁਣ ਬੰਨ ਇੱਥੇ ਮਾਰੇ ਹੋਏ ਸੀਗੇ ਤੁਸੀਂ ਲਗਾਤਾਰ ਲੱਗੇ ਸੀਗੇ? ਹਾਂ, ਮਿਹਨਤ ਮੁਸ਼ਕਿਲ ਆ ਜੀ, ਘੱਟ ਘੱਟ ਕੰਮ ਆਊ ਜੀ। ਫਿਰਦਾ ਨਜ਼ਰ ਆ ਰਿਹਾ ਜੀ, ਜਿਸ ਤਰ੍ਹਾਂ ਪਾਣੀ ਆ ਰਿਹਾ ਜੀ। ਕੀ ਕਾਰਨ ਕੀ ਲੱਗਦਾ, ਪਿੱਛੋਂ ਕੰਟਰੋਲ ਕਿਉਂ ਨਹੀਂ ਇੰਨਾ ਹੋ ਰਿਹਾ? ਪਿੱਛੇ ਪਹਾੜ ਬਹੁਤ ਵੱਡਾ ਪੈ ਗਿਆ, 350 ਫੁੱਟ ਦਾ 4 ਪਹਾੜ ਪੈ ਗਿਆ ਜੀ, ਸਾਧੂਵਾਲ ਸਿੰਘ ਪਿੰਡ ਜੀ। ਅੱਛਾ, ਹਾਂ, ਇਹ ਫਿਰ ਹੁਣ ਰੁਕੂਗਾ ਜਿੰਨਾ ਤੱਕ ਉਹ ਪਹਾੜ ਪੂਰਿਆ ਨਹੀਂ ਜਾਂਦਾ? ਮੈਂ ਲੱਗਦਾ ਰੁਕਦਾ ਨਹੀਂ ਜਿੰਨਾ ਚਿਰ ਨਦੀ ਦੇ ਪਾਣੀ ਨਹੀਂ ਘਟਦਾ ਉਹਨਾਂ ਚਿਰ ਪਾਣੀ ਘਟਦਾ ਜੀ। ਜਿੰਨਾ ਚਿਰ ਨਦੀ ਦਾ ਪਾਣੀ ਘਟਦਾ ਉਹਨਾਂ ਚਿਰ ਪਾਣੀ ਘਟਦਾ ਜੀ। ਬੰਨ ਲਾਈ ਜਾਂਦੇ ਹੋ ਐਵੇਂ? ਬਿਲਕੁਲ ਲੱਗੀ ਜਾਂਦੇ ਜੀ। ਠੀਕ ਹੈ, ਇਹ ਦੇਖੋ ਮੁੰਡੇ ਸੇਵਾ ਦੇ ਵਿੱਚ ਵੀ ਜੁਟੇ ਹੋਏ ਨੇ। ਤਾਂ ਇਹ ਸਾਹਮਣੇ ਦੇਖੋ ਇਹ ਟਰਾਲੀਆਂ ਲਾਈਆਂ ਹੋਈਆਂ ਨੇ, ਤਾਂ ਪਾਣੀ ਟਰਾਲੀ ਮਿੱਟੀ ਸੇਵਾ ਚ ਇਹ ਸੇਵਾ ਚ ਲੱਗੀ ਹੋਈ ਹੈ। ਇਹ ਬਾਹਰੋਂ ਲੋਕੀ ਆਏ ਹੋਏ ਨੇ, ਤਾਂ ਜਿਹੜੇ ਪਿੰਡਾਂ ਦੇ ਆਲੇ ਦੁਆਲੇ ਦੇ ਸਾਰੇ ਆ ਕੇ ਇੱਥੇ ਜੜੇ ਨੇ, ਉਹ ਮਦਦ ਦੇ ਵਿੱਚ ਜੁਟੇ ਹੋਏ ਨੇ, ਤਾਂ ਕਿ ਜਿਹੜਾ ਇੱਥੇ ਮਾਰਿਆ ਜਾਵੇ। ਤਾਂ ਇਹ ਦੇਖੋ ਨੌਜਵਾਨ ਜਿਹੜੇ ਨੇ ਮਦਦ ਦੇ ਲਈ ਇੱਥੇ ਲੱਗੇ ਹੋਏ ਨੇ, ਤਾਂ ਇੱਥੇ ਆ ਕੇ ਜਿਹੜਾ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹਨਾਂ ਦੇ ਵੱਲੋਂ ਕਿ ਕਿਵੇਂ ਜਿਹੜਾ ਇੱਥੇ ਰੋਕਿਆ ਜਾਵੇ। ਤਾਂ ਪਾਣੀ ਦੇਖੋ ਕਿੰਨਾ ਜ਼ਿਆਦਾ ਜ਼ਿਆਦਾ ਪਾਣੀ ਇੱਥੇ ਹੋ ਗਿਆ ਹੁਣ। ਤਾਂ ਇਹ ਇੱਧਰਲੇ ਪਾਸੇ ਬੰਨ ਤਾਂ ਮਾਰ ਦਿੱਤਾ ਗਿਆ, ਬੰਨ ਮਾਰਿਆ ਗਿਆ ਕਿ ਇਹ ਪਾਣੀ ਨੂੰ ਕਿਸੇ ਤਰੀਕੇ ਦੇ ਨਾਲ ਰੋਕਿਆ ਜਾਵੇ, ਪਰ ਇਹ ਪਾਣੀ ਰੁਕਣ ਦਾ ਨਾਮ ਨਹੀਂ ਲੈ ਰਿਹਾ। ਤਾਂ ਪਾਣੀ ਲਗਾਤਾਰ ਅੱਗੇ
ਵਾਧਾ ਜਾ ਰਿਹਾ ਤਾਂ ਇਹ ਦੇਖੋ ਪਾਣੀ ਹੁਣ ਕਿੰਨਾ ਜ਼ਿਆਦਾ ਜ਼ਿਆਦਾ ਹੋ ਗਿਆ ਤਾਂ ਉਹ ਦੇਖੋ ਸਾਹਮਣੇ ਇੱਕ ਤਸਵੀਰ ਤੁਹਾਨੂੰ ਦਿਖਾਉਂਦੇ ਆ ਕਿੰਨਾ ਜ਼ਿਆਦਾ ਉਹਦੇ ਅੰਦਰ ਪਾਣੀ ਚਲਾ ਗਿਆ ਤਾਂ ਇਹ ਦੇਖੋ ਕਿੰਨਾ ਜ਼ਿਆਦਾ ਪਾਣੀ ਹੋ ਗਿਆ ਤਾਂ ਅੰਦਰ ਦੇਖੋ ਤੁਸੀਂ ਇਹ ਲੋਕ ਆਵਾਜ਼ਾਂ ਮਾਰ ਰਹੇ ਨੇ ਆਪਣੀ ਗੱਲ ਰੱਖਣਾ ਚਾਹੁੰਦੇ ਨੇ ਕਿ ਗੱਲ ਆਪਣੀ ਜਿਹੜੀ ਹੈ ਉਹ ਰੱਖੀ ਜਾਵੇ ਤਾਂ ਉਹ ਦੇਖੋ ਸਾਹਮਣੇ ਤੁਸੀਂ ਗੱਟੇ ਲਾ ਰਹੇ ਨੇ ਆਹ ਦੇਖੋ ਆਹ ਟਰਾਲੀ ਦੇਖੋ ਤੁਸੀਂ ਇਹ ਭਰ ਕੇ ਲਿਆਂਦੀ ਜਾ ਰਹੀ ਹੈ ਟਰਾਲੀ ਗੱਟਿਆਂ ਦੀ ਟਰਾਲੀ ਭਰ ਕੇ ਲਿਆ ਰਹੇ ਨੇ ਇਹ ਹੁਣ ਅੱਗੇ ਕਿਤੇ ਬੰਨ ਜਿਹੜਾ ਉਹ ਲਾਇਆ ਜਾਵੇਗਾ ਤਾਂ ਇਹ ਬਹੁਤ ਜ਼ਿਆਦਾ ਜਿਹੜਾ ਇੱਥੇ ਨੁਕਸਾਨ ਹੋ ਰਿਹਾ ਤੇ ਇਹ ਦੇਖੋ ਪਾਣੀ ਕਿਵੇਂ ਅੱਗੇ ਆ ਰਿਹਾ ਤਾਂ ਬਾਈ ਇਹ ਹੁਣ ਬੰਨ ਉੱਥੇ ਲਾ ਰਹੇ ਹੋ ਬਚਾਅ ਹੋ ਜਾਊਗਾ ਅੱਗੇ ਉਹ ਸਾਹਮਣੇ ਤਾਂ ਇਹ ਦੇਖੋ ਇਹ ਹੁਣ ਬੰਨ ਲਾ ਰਹੇ ਨੇ ਇੱਥੇ ਬੰਨ ਲਾ ਕੇ ਇਹ ਪਾਣੀ ਡੱਕਣ ਦੀ ਕੋਸ਼ਿਸ਼ ਹੈਗੀ ਹੈ ਕਿ ਕਿਸੇ ਤਰੀਕੇ ਦੇ ਨਾਲ ਪਾਣੀ ਇੱਥੋਂ ਡੱਕਿਆ ਜਾਵੇ ਪਰ ਇਹ ਹੁਣ ਪਾਣੀ ਡੱਕਿਆ ਰਹਿੰਦਾ ਜਾਂ ਨਹੀਂ ਡੱਕਿਆ ਰਹਿੰਦਾ ਇਹ ਦੇਖਣ ਵਾਲੀ ਗੱਲ ਹੈ ਕਿਉਂਕਿ ਪਾਣੀ ਬਹੁਤ ਜ਼ਿਆਦਾ ਹੋ ਗਿਆ ਚਾਰੇ ਪਾਸੇ ਤੁਸੀਂ ਤਸਵੀਰ ਇੱਕ ਵਾਰੀ ਦਿਖਾ ਦਿਓ ਵਰਿੰਦਰ ਕਿ ਕਿਵੇਂ ਪਾਣੀ ਜਿਹੜਾ ਉਧਰਲੇ ਪਾਸੇ ਨੂੰ ਵੀ ਚਲਾ ਗਿਆ ਹੋਰ ਅੱਗੇ ਜਿਹੜਾ ਉਹ ਸਾਹਮਣੇ ਪੈਲਸ ਹੈਗਾ ਹਨਾ ਉਹ ਪੈਲਸ ਤੋਂ ਜਿਹੜਾ ਇਹ ਪਾਣੀ ਉਹਦੀ ਕੰਧ ਟੁੱਟੀ ਹੋਈ ਆ ਤਾਂ ਉਹਦੇ ਤੋਂ ਬਾਅਦ ਅੱਗੇ ਜਿਹੜਾ ਇਹ ਪਾਣੀ ਵੱਧਦਾ ਜਾ ਰਿਹਾ ਐਫਸੀਆਈ ਦੀ ਵੀ ਟੁੱਟ ਗਈ ਦੇਖੋ ਕੰਧ ਦੇਖੋ ਤੇ ਸਹੀ ਸਰ ਹਾਲ ਆ ਬਹੁਤ ਬੁਰਾ ਹਾਲ ਆ ਸਰ ਜੇਕਰ ਉਧਰੋਂ ਕੰਧ ਟੁੱਟਦੀ ਤਾਂ ਇੱਧਰ ਆ ਸਕਦਾ ਪਾਣੀ ਇੱਧਰ ਆਊਗਾ ਜੀ ਘਰਾਂ ਚੋਂ ਫਿਰੀ ਹਾਂਜੀ ਆ ਘਰ ਹੈ ਹਾਂਜੀ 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 ਇਹ ਫਿਰ ਰੋਕਿਆ ਜਾਊਗਾ ਇਹ ਹੁਣ ਜਿਵੇਂ ਤੁਸੀਂ ਬੰਨ ਸਰ ਹਾਂ ਰੋਕੀਏ ਨੇ ਸਰ ਸਰ ਪ੍ਰਸ਼ਾਸਨ ਨਹੀਂ ਸਾਥ ਦੇ ਰਿਹਾ ਪਰ ਸਰ ਨਹੀਂ ਸਾਥ ਦੇ ਰਿਹਾ ਬਿਲਕੁਲ ਨਹੀਂ ਦੇ ਰਿਹਾ ਸਰ ਨਾ ਕੋਈ ਗੱਟਾ ਨਾ ਕੋਈ ਟਰਾਲੀ ਕੁਝ ਵੀ ਨਹੀਂ ਦੇ ਰਿਹਾ ਕੁਝ ਨਹੀਂ ਕੋਈ ਨਹੀਂ ਇਹ ਫਿਰ ਤੁਸੀਂ ਕਿਵੇਂ ਕਰ ਰਹੇ ਹੋ ਸਰ ਆਪ ਖੁਦ ਕਰ ਰਹੇ ਹੋ ਸਾਰੀ ਗਲੀ ਆਪ ਦੇ ਡਾਕਟਰਾਂ ਤੇ ਜੀ ਖੁਦ ਕੋਈ ਪ੍ਰਸ਼ਾਸਨ ਦਾ ਇੱਕ ਵੀ ਬੰਦਾ ਨਹੀਂ ਆਇਆ ਇੱਕ ਬੰਦਾ ਵੀ ਨਹੀਂ ਆਇਆ ਇਹ ਪਾਣੀ ਤੁਹਾਨੂੰ ਡਰ ਕਿੱਧਰੋਂ ਇਧਰੋਂ ਦੀ ਆਵੇਗਾ ਜਾਂ ਪਿੱਛੋਂ ਦੀ ਆਉਣਾ ਪਾਣੀ ਮੰਡੀ ਤੋਂ ਹੀ ਫੂਸ ਮੰਡੀ ਟੁੱਟਿਆ ਜਿਹੜਾ ਪਾਣੀ ਉਹੀ ਆਇਆ ਜੀ ਆਪਣੇ ਐਫਸੀਆਈ ਦੀਆਂ ਵੀ ਕੰਧਾਂ ਟੁੱਟ ਗਈਆਂ ਫੇਰ ਇਹ ਟੁੱਟ ਗਈਆਂ ਜੀ ਟੁੱਟ ਗਈਆਂ ਐਂ ਕੰਧਾਂ ਤਾਂ ਡਿੱਗ ਗਈਆਂ ਐਂ ਕੰਧਾਂ ਤਾਂ ਘਰ ਵੀ ਡੁੱਬ ਜਾਣਗੇ ਜੀ ਆਹ ਕੰਧ ਡਿੱਗ ਪਈ ਹਾਂ ਤੇ ਪ੍ਰਸ਼ਾਸਨ ਸਾਨੂੰ ਜੀ ਮਿੱਟੀ ਨਹੀਂ ਦਿੰਦਾ ਕੁਛ ਨਹੀਂ ਨਾ ਬੰਦਾ ਕੋਈ ਨਾ ਮਿੱਟੀ ਨਾ ਗੱਟਾ ਜੇ ਵੀ ਸੀ ਸਰਕਾਰੀ ਨੇ ਸ਼ਹਿਰ ਨੂੰ ਤਾਂ ਮਿੱਟੀ ਦੇਈ ਜਾਂਦੇ ਆ ਉਹ ਬੇਮਤਲਬ ਆ ਬੰਨ ਪਾਈ ਜਾਂਦੇ ਆ ਵਿਚਾਲੇ ਜਿਨ੍ਹਾਂ ਨੂੰ ਲੋੜ ਆ ਉਹਨਾਂ ਨੂੰ ਮਿੱਟੀ ਵੀ ਨਹੀਂ ਦਿੰਦੇ ਅਸੀਂ ਲਿਆਉਣੇ ਜੀ ਟਿੱਬੀ ਤੋਂ ਜਾ ਕੇ ਅੱਛਾ ਮਿੱਟੀ ਦੇ ਰਹੇ ਫੋਨ ਕਿਰਾਏ ਤੇ ਲਿਆਉਣੇ ਅਸੀਂ ਅੱਛਾ ਉੱਥੋਂ ਲੈ ਕੇ ਆ ਰਹੇ ਹਾਂ ਆਪਦਾ ਜੀ ਨਾ ਸਾਨੂੰ ਗੱਟਾ ਦੇ ਨਾ ਕਿਤੇ ਵੀ ਅਸੀਂ ਆਪ ਦੇ ਲਿਆਉਣੇ ਕੋਈ ਪ੍ਰਸ਼ਾਸਨ ਦਾ 1% ਵੀ ਸਾਥ ਨਹੀਂ ਹੈਗਾ ਜੀ ਤਾਂ ਇਹ ਆਪ ਹੀ ਲੱਗੇ ਹੋਏ ਨੇ ਤਾਂ ਨਿਰਾਸ਼ਾ ਇਹੀ ਹੈ ਕਿ ਜਿਹੜਾ ਪ੍ਰਸ਼ਾਸਨ ਦੇ ਵੱਲੋਂ ਕਹਿੰਦੇ ਸਾਥ ਨਹੀਂ ਦਿੱਤਾ ਜਾ ਰਿਹਾ ਪਰਲੀ ਕੰਧ ਸੀ ਜੀ ਅੱਛਾ ਉਹ ਪਰਲੀ ਕੰਧ ਆ ਸਾਰੀ ਹਾਂ ਉਹ ਪਰਲੀ ਕੰਧ ਟੁੱਟ ਗਈ ਹੁਣ ਅੱਛਾ ਉਹ ਟੁੱਟ ਗਈ ਹੋਈ ਹੈ ਹਾਂਜੀ ਹਾਂਜੀ ਇੱਧਰ ਪਾਣੀ ਅੱਗੇ ਤਾਂ ਨਹੀਂ ਆਇਆ ਹੋਇਆ ਅੱਗੇ ਪਾਣੀ ਆਇਆ ਹੋਇਆ ਇੱਧਰ ਵੀ ਪਾਣੀ ਆਇਆ ਹੋਇਆ ਜੀ ਆਈ ਜਾਂਦਾ ਪਾਣੀ ਤਾਂ ਇਹ ਪਾਣੀ ਜਿਹੜਾ ਅੱਗੇ ਅੱਗੇ ਜਿਹੜਾ ਉਹ ਵੱਧਦਾ ਜਾ ਰਿਹਾ ਤਾਂ ਇਹ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਇੱਥੇ ਗੱਟੇ ਲਾ ਰਹੇ ਨੇ ਲੋਕ ਕਿ ਗੱਟੇ ਲਾ ਕੇ ਇੱਥੇ ਬੰਨ ਇੱਕ ਵੱਡਾ ਮਾਰਿਆ ਜਾਵੇ ਤਾਂ ਕਿ ਪਾਣੀ ਆਉਣ ਤੋਂ ਰੋਕ ਲਿਆ ਜਾਵੇ ਪਰ ਪਾਣੀ ਦਾ ਵਹਾਅ ਕਾਫੀ ਤੇਜ਼ ਹੈਗਾ ਤਾਂ ਉਹਦੇ ਕਾਰਨ ਇਹ ਮੁਸ਼ਕਲ ਆ ਰਹੀ ਹੈ ਕਿਉਂਕਿ ਪਾਣੀ ਲਗਾਤਾਰ ਅੱਗੇ ਵੱਧਦਾ ਜਾ ਰਿਹਾ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਇਹ ਸਾਹਮਣੇ ਪੈਲਸ ਹੈਗਾ ਸ਼ਨਾਈ ਪੈਲਸ ਹੈ ਇਹ ਕਿਹੜਾ ਮਹਾ ਯਹਾਂ ਪਿੱਛੇ ਬੈਕ ਸਾਈਡ ਤੇ ਬੈਕ ਸਾਈਡ ਪੈਲਸ ਹੈ ਤਾਂ ਇਹ ਪੈਲਸ ਉਧਰ ਬਣਾਇਆ ਹੋਇਆ ਤਾਂ ਇੱਧਰ ਵੀ ਜਿਹੜਾ ਇਹ ਲਾ ਦਿੱਤੇ ਗਏ ਨੇ ਇੱਧਰ ਬੰਨ ਇੱਕ ਬਣਾ ਦਿੱਤਾ ਗਿਆ ਪ੍ਰਸ਼ਾਸਨ ਨੇ ਭਰਾਵਾ ਕੋਈ ਸਾਡੀ ਮਦਦ ਨਹੀਂ ਕਰੀ ਵੀਰੇ ਕੱਲ ਵੀ ਲੱਗੇ ਹੋਏ ਆ ਕੱਲ ਦੇ ਪਹਿਲਾਂ ਪਿੱਛੋਂ ਪਾਣੀ ਛੱਡਤਾ ਇਹਨਾਂ ਨੇ ਠੀਕ ਹੈ ਜੀ ਫੇਰ ਅੱਗੋਂ ਛੱਡਤਾ ਕੋਈ ਇਹਨਾਂ ਦਾ ਗੌਰ ਨੀ ਹੈਗੀ ਭਰਾਵਾ ਆਹ ਦੇਖ ਲਾ ਪਾਣੀ ਵੜ ਗਿਆ ਵੀਹ ਬਾਈ ਘਰ ਨੇ ਸਾਡੇ ਆ ਗਲੀ ਚੋ ਸਾਰੇ ਉਹ ਹੋ ਗਏ ਹੋਰ ਬਾਈ ਸਾਹਿਬ ਸਾਰਾ ਆ ਗਿਆ ਯਾਰ ਕੀ ਕਰੀਏ ਲੰਗਰ ਆਲੇ ਵੀ ਆ ਜਿਹੜੇ ਉਧਰ ਹੀ ਤੁਰੇ ਜਾਂਦੇ ਆ ਇੱਥੇ ਸਾਡੇ ਇੰਨੇ 50 ਬੰਦੇ ਲੱਗੇ ਇੱਥੇ ਕੋਈ ਨੀ ਆਉਂਦਾ ਉਥੋਂ ਹੀ ਹਾਂ ਉੱਥੇ ਹੀ ਜਾ ਕੇ ਨਾ ਮੁੜ ਜਾਂਦੇ ਆ ਮਸ਼ਹੂਰੀ ਕਰਕੇ ਵਗ ਜਾਂਦੇ ਬਾਈ ਜੀ ਸੈਲਫੀ ਲੈ ਕੇ ਇਹ ਵਾਰਡ ਨੰਬਰ 2 ਆ ਬਾਈ ਜੀ ਵਾਰਡ ਨੰਬਰ 2 ਦੇ ਵਿੱਚ ਬਹੁਤ ਨੁਕਸਾਨ ਆ ਇਹ ਅੱਗੇ ਪਾਸੇ ਗਲੀ ਦੇ ਵਿੱਚ ਪਾਣੀ ਆ ਗਿਆ ਹੋਇਆ ਇੱਧਰ ਤਾਂ ਉਹ ਦੇਖੋ ਸਾਹਮਣੇ ਉਹ ਬੰਨ ਮਾਰਿਆ ਹੋਇਆ ਤਾਂ ਉਹ ਗਲੀ ਦੇ ਵਿੱਚੋਂ ਮੈਨੂੰ ਲੱਗਦਾ ਪਾਣੀ ਨਿਕਲਦਾ ਹਨਾ ਉਹ ਗਲੀ ਦੇ ਵਿੱਚੋਂ ਦੀ ਪਾਣੀ ਜਿਹੜਾ ਉਹ ਨਿਕਲਦਾ ਪਿਆ ਤਾਂ ਇਹ ਪਾਣੀ ਨੂੰ ਰੋਕਣ ਦੇ ਲਈ ਜਿਹੜੇ ਨੇ ਉਹ ਸਾਹਮਣੇ ਬੰਨ ਦੇਖੋ ਮਾਰ ਦਿੱਤੇ ਗਏ ਨੇ 5 ਫੁੱਟ ਪਾਣੀ ਛੱਡਤੀ ਕਿੰਨਾ ਪਾਣੀ ਆ ਗਿਆ 4 ਫੁੱਟ ਪਾਣੀ ਰੋਡ ਤੇ ਅੱਛਾ ਰੋਡ ਦੇ ਇੱਕ ਨਾਲੀ ਦੇ ਵਿੱਚ ਵਗਦਾ ਪਿਆ 4 ਫੁੱਟ ਹਾਂਜੀ ਹਾਂਜੀ ਨਾਲੀ 'ਚ ਪਾਣੀ ਆ ਰਿਹਾ ਜੀ ਨਾਲੀ ਦਾ ਤਾਂ ਇਹ ਦੇਖੋ ਇਹ ਗਲੀ ਦੇ ਵਿੱਚ ਪਾਣੀ ਜਿਹੜਾ ਕਿੰਨਾ ਜ਼ਿਆਦਾ ਪਹੁੰਚ ਚੁੱਕਾ ਤਾਂ ਇਹ ਹੁਣ ਬੰਨ ਮਾਰ ਕੇ ਡੱਕੇ ਗਏ ਨੇ ਇੱਥੋਂ ਤਾਂ ਕਿ ਪਾਣੀ ਜਿਹੜਾ ਉਹ ਅੱਗੇ ਤੱਕ ਨਾ ਜਾ ਸਕੇ ਤਾਂ ਇਹ ਪਾਣੀ ਕਿੰਨਾ ਆਜੋ ਤੁਸੀਂ ਆਜੋ ਅੱਗੇ ਆਜੋ ਪਾਣੀ ਆਜੋ ਧਿਆਨ ਨਾਲ ਆਇਓ ਪਰ ਤਾਂ ਇਹ ਪਾਣੀ ਦੇਖੋ ਕਿੰਨਾ ਜ਼ਿਆਦਾ ਇੱਥੇ ਪਾਣੀ ਹੋ ਗਿਆ ਤਾਂ ਇਹ ਟਰਾਲੀਆਂ ਦੇ ਨਾਲ ਜਿਹੜਾ ਡੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬੰਨ ਮਾਰੇ ਜਾ ਰਹੇ ਨੇ ਟਰਾਲੀਆਂ ਦੇ ਨਾਲ ਇੱਥੇ ਤਾਂ ਇਹ ਰੋਕਣ ਦੀ ਕੋਸ਼ਿਸ਼ ਆ ਕਿ ਘਰਾਂ ਦੇ ਵਿੱਚ ਪਾਣੀ ਅੰਦਰ ਨਾ ਚਲਾ ਜਾਵੇ ਪ੍ਰਸ਼ਾਸਨ ਦੀ ਸਾਨੂੰ ਕੋਈ ਸਪੋਰਟ ਨਹੀਂ ਪ੍ਰਸ਼ਾਸਨ ਸਾਨੂੰ ਡਬਾਉਣ ਤੇ ਲੱਗਿਆ ਹੋਇਆ ਤੇ ਸਾਨੂੰ ਕੋਈ ਨਾ ਖਾਲੀ ਗੱਟਾ ਦੇ ਰਿਹਾ ਪ੍ਰਸ਼ਾਸਨ ਨਾ ਕੋਈ ਹੋਰ ਸਹਾਇਤਾ ਦੇ ਰਿਹਾ ਤੇ ਸ਼ਹਿਰ ਨੂੰ ਬਚਾਉਣ ਦੇ ਜ਼ੋਰ ਲੱਗਿਆ ਹੋਇਆ ਪ੍ਰਸ਼ਾਸਨ ਦਾ ਸਾਰੇ ਦਾ ਅਸੀਂ ਕਿੱਥੋਂ ਲੈ ਕੇ ਆ ਰਹੇ ਹੋ ਗੱਟੇ ਔਰ ਮਿੱਟੀ ਹੈ ਸਾਰੀ ਬਾਈ ਜੀ ਇਹਨਾਂ ਨੇ ਪਹਿਲਾਂ ਦਿੱਤੇ ਆ ਹੁਣ ਬਾਹਰੋਂ ਲੈ ਕੇ ਆਏ ਆ ਮਾਨਸਾ ਤੋਂ ਲੈ ਕੇ ਆਏ ਕੁਛ ਸਰਸਿਓ ਮੰਗਾਏ ਆ ਕੁਛ ਲਿਆਜਿਆਂ ਤੋਂ ਮੰਗਾਏ ਆ ਸਰੂਵੜ
ਪਾਣੀ ਵੱਧ ਰਿਹਾ ਜੀ ਘਰਾਂ ਨੂੰ ਅੱਧਾ ਫੁੱਟ ਰਹਿ ਗਿਆ ਘਰਾਂ ਨੂੰ ਵੜਨ ਨੂੰ ਤਿਆਰ ਹੈ ਪਾਣੀ ਤੇ ਅੱਗੇ ਸ਼ਹਿਰ ਨੂੰ ਬਚਾਉਣ ਤੇ ਲੱਗਿਆ ਹੋਇਆ ਸਾਰਾ ਪ੍ਰਸ਼ਾਸਨ ਇਧਰਲਾ ਏਰੀਆ ਸਾਰਾ ਡਬੋਣ ਤੱਕ ਜ਼ੋਰ ਲੱਗਿਆ ਹੋਇਆ ਇਹ ਜਿਹੜਾ ਉਧਰੋਂ ਫੂਸ ਮੰਡੀ ਤੋਂ ਬੰਨ ਟੁੱਟਿਆ ਸੀਗਾ ਉਹੀ ਆ ਰਿਹਾ ਹਾਂਜੀ ਹਾਂਜੀ ਬਾਈ ਜੀ ਉਹੀ ਇਹ ਦੋ ਪਿੰਡਾਂ ਨੂੰ ਮਾਰ ਕਰ ਚੁੱਕਿਆ ਹੁਣ ਤੀਜਾ ਪਿੰਡ ਸਰਦੂਗੜ ਸ਼ਹਿਰ ਹੈ ਜਿਹਨੂੰ ਮਾਰ ਕਰਨ ਜਾ ਰਿਹਾ ਇਹ ਅੱਗੇ ਕਦੇ ਇੰਨਾ ਪਾਣੀ ਆਇਆ ਨਹੀਂ ਜੀ ਅੱਗੇ ਨਹੀਂ ਆਇਆ ਅੱਗੇ ਬਹੁਤ ਘੱਟ ਹੁੰਦਾ ਸੀ ਚੌਕੇ ਬਹੁਤ ਭੈੜਾ ਜੀ ਹਾਲਾਤ ਹਾਲਾਤ ਇਹ ਜੀ ਫਸਲ ਮਾਰ ਚੁੱਕੀ ਹੈ ਸਾਰਾ ਕੁਝ ਫਸਲ ਖਰਾਬ ਹੋ ਗਈ ਤੇ ਸਾਡਾ ਬੁਰਾ ਹਾਲ ਹੈ ਜੀ ਕੋਈ ਸਾਡੀ ਸਰਕਾਰ ਨਹੀਂ ਸੁਣਦੀ ਕੋਈ ਕਿਸੇ ਸਰਦੂਲਗੜ੍ਹ ਦਾ ਤਾਂ ਉਹ ਦੇਖੋ ਸਾਹਮਣੇ ਤੁਸੀਂ ਉਧਰ ਵੀ ਨੌਜਵਾਨ ਲੱਗੇ ਹੋਏ ਨੇ ਤਾਂ ਟਰੈਕਟਰ ਖੜੇ ਨਜ਼ਰ ਆ ਰਹੇ ਨੇ ਤੁਹਾਨੂੰ ਤਾਂ ਇਹ ਪਾਣੀ ਕਿੰਨਾ ਜ਼ਿਆਦਾ ਹੈਗਾ ਇਹ ਸਾਰੇ ਪਾਣੀ ਦੇ ਵਿੱਚ ਡੁੱਬੇ ਹੋਏ ਨੇ ਤਾਂ ਇਹ ਘਰਾਂ ਨੂੰ ਬਚਾਉਣ ਦੀ ਹੁਣ ਕੋਸ਼ਿਸ਼ ਹੋ ਰਹੀ ਹੈ ਕਿ ਆਲੇ ਦੁਆਲੇ ਬੰਨ ਲਾਇਆ ਜਾਏ ਔਰ ਬੰਨ ਲਾ ਕੇ ਜਿਹੜਾ ਇਸ ਨੂੰ ਡੱਕਿਆ ਜਾਵੇ ਤਾਂ ਕਿ ਪਾਣੀ ਜਿਹੜਾ ਉਹ ਘਰਾਂ ਦੇ ਐਂਟਰ ਨਾ ਹੋ ਸਕੇ ਅਜੇ ਘਰਾਂ ਚ ਤਾਂ ਨਹੀਂ ਗਿਆ ਪਾਣੀ ਜਾਈ ਜਾਂਦਾ ਜੀ ਘਰਾਂ ਚ ਜਦੋਂ ਅਸੀਂ ਨਗਰ ਕੌਂਸਲ ਦੇ ਵਿੱਚ ਕੋਈ ਮੰਗ ਕਰਦੇ ਆ ਕੁਛ ਮੰਗਦੇ ਆ ਤਾਂ ਉਹ ਇਹ ਗੱਲ ਕਹਿੰਦੇ ਆ ਵੀ ਅਸੀਂ ਸਰਦੂਗੜ੍ਹ ਸ਼ਹਿਰ ਬਚਾਉਣਾ ਕਿ ਇਹ ਦੋ ਵਾਰਡ ਦੋ ਨੰਬਰ ਸ਼ਹਿਰ ਤੋਂ ਬਾਹਰ ਆਏ ਅਸੀਂ ਪੁੱਛਣਾ ਚਾਹੁੰਦੇ ਉਹਨਾਂ ਨੂੰ ਜਦੋਂ ਵੋਟਾਂ ਮੰਗਣ ਆਉਂਦੇ ਉਦੋਂ ਵੀ ਇਹ ਸ਼ਹਿਰ ਦੇ ਵਿੱਚ ਹੀ ਹੈ ਵਾਰਡ ਨੰਬਰ 2 ਕਿ ਜਾਂ ਹੁਣ ਉਹਨਾਂ ਨੂੰ ਵਾਰਡ ਪਹੁੰਚਾਈ ਜਾਵੇ ਉਹਨਾਂ ਤੱਕ ਵੀ ਇਸ ਵਾਰਡ ਨੰਬਰ 2 ਦੇ ਵਿੱਚ ਵੋਟਾਂ ਮੰਗਣ ਨਾ ਆਉਣ ਉਹ ਯਾਦ ਰੱਖਿਓ ਹੁਣ ਤੁਸੀਂ ਵੋਟਾਂ ਵੇਲੇ ਹਿਸਾਬ ਕਰ ਲਿਓ ਉਹਨਾਂ ਦੇ ਨਾਲ ਪੂਰਾ ਤਾਂ ਇਹ ਗਿਲਾ ਹੈਗਾ ਕਿ ਪ੍ਰਸ਼ਾਸਨ ਨੇ ਇੱਥੇ ਆ ਕੇ ਸਾਰਨੀ ਲਈ ਕਹਿੰਦੇ ਨਾ ਕੋਈ ਲੀਡਰ ਇੱਥੇ ਪਹੁੰਚਿਆ ਤਾਂ ਘਰਾਂ ਦੇ ਵਿੱਚ ਪਾਣੀ ਵੜਨ ਤੱਕ ਪਹੁੰਚ ਗਿਆ ਤਾਂ ਇਹ ਦੇਖੋ ਕਿੰਨਾ ਜ਼ਿਆਦਾ ਪਾਣੀ ਤਾਂ ਇਹ ਸਾਹਮਣੇ ਅੱਗੋਂ ਇੱਕ ਕੰਧ ਟੁੱਟੀ ਸੀਗੀ ਤਾਂ ਉਹਦੇ ਨਾਲ ਹੀ ਪਾਣੀ ਅੱਗੇ ਐਂਟਰ ਹੋ ਗਿਆ ਔਰ ਗਲੀ ਦੇ ਵਿੱਚ ਜਿਹੜਾ ਪਾਣੀ ਇੱਥੇ ਪਹੁੰਚ ਗਿਆ ਤਾਂ ਨੌਜਵਾਨ ਲੱਗੇ ਹੋਏ ਨੇ ਬੰਨ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੋਕਿਆ ਜਾਵੇ ਇਹ ਤਾਰਾਂ ਨਿਕਲਦੀਆਂ ਨੇ ਤਾਂ ਬਿਜਲੀ ਬੰਦ ਹੋ ਗਈ ਹੈ ਬੰਦ ਹੈ ਜੀ ਕੱਲ੍ਹ ਦੀ ਬੰਦ ਹੈ ਜੀ ਹਾਂਜੀ ਤਾਂ ਇਹ ਬਿਜਲੀ ਵੀ ਇੱਥੇ ਬੰਦ ਕਰ ਦਿੱਤੀ ਗਈ ਹੈ ਤਾਂ ਇਹ ਗਲੀ ਦੇ ਵਿੱਚ ਜਿਹੜਾ ਅੱਗੇ ਆ ਮੇਨ ਹਾਈਵੇ ਆ ਜਿਹੜਾ ਤੁਹਾਨੂੰ ਸਾਹਮਣੇ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਤਾਂ ਇਹ ਸਾਹਮਣੇ ਹਾਈਵੇ ਆ ਜਿੱਥੋਂ ਤੱਕ ਇਹ ਪਾਣੀ ਪਹੁੰਚ ਗਿਆ ਜਿਹੜਾ ਸਾਹਮਣੇ ਜਾਂਦਾ ਹਾਈਵੇ ਸਰਦੂ ਸਿਰਸਾ ਤੋਂ ਮਾਨਸਾ ਨੂੰ ਜਾਂਦਾ ਇਹ ਹਾਈਵੇ ਤਾਂ ਇਹ ਉਹ ਹਾਈਵੇ ਹੈਗਾ ਜਿਹਦੇ ਉੱਪਰ ਹੁਣ ਪਾਣੀ ਪਹੁੰਚ ਚੁੱਕਾ ਤਾਂ ਲਗਾਤਾਰ ਬੇਨਤੀ ਕੀਤੀ ਜਾ ਰਹੀ ਹੈ ਅਪੀਲ ਕੀਤੀ ਜਾ ਰਹੀ ਹੈ ਕਿ ਪ੍ਰਸ਼ਾਸਨ ਪਹੁੰਚੇ ਔਰ ਇੱਥੇ ਮਿੱਟੀ ਔਰ ਗੱਟੇ ਦਾ ਇਹਨਾਂ ਨੂੰ ਪ੍ਰਬੰਧ ਕਰਕੇ ਦਿੱਤਾ ਜਾਵੇ ਤਾਂ ਕਿ ਜਿਹੜਾ ਪਾਣੀ ਇਹਨਾਂ ਦੇ ਘਰਾਂ ਦੇ ਅੰਦਰ ਦਾਖਲ ਨਾ ਹੋ ਸਕੇ ਕੈਮਰਾਮੈਨ ਬਰਿੰਦਰ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ ਜਗਬਾਣੀ ਟੀਵੀ ਸਰਦੂਲਗੜ੍ਹ